हेलो दोस्तों, की हाल है जी थोड़ा सारयां दा। अज बड़े दिन बाद नवी आपां वीडियो अपलोड करन लगे हां ते काम बहुत बिजी चल रहा, बिजी भी कह सकते हैं भी बिजी नहीं भी हैगा। मेन जिहड़ा मुद्दा अपना अज दा हैगा वह काम दे सिलसिले नाल ही रिलेटड है, सो इसलिए मैं कह रहा भी बिजी हैगा भी है ते है भी नहीं। रीसेंटली बहुत सारे स्टूडेंट्स के बहुत सारे जिहड़े इमीग्रेंट्स कैनेडा दे विच आउंदे ने ते उन्हां दीआं मैनूं मैसेजेस आए कि बई दस दो भी ऊबर किवें स्टार्ट कर सकदे आ, होर कोई काम नहीं मिलदा पिया। बहुत सारे जिहड़े लोग इंडिया दे विच ने ओह वी हले उन्हां नूं वी इह गल सुणन नूं मिलदी होणी है कि बई काम नहीं मिलदा पिया। सो बेसिकली अज दे जिहड़ा टॉपिक आ ओह इसे बेस ते आ कि ऊबर दे विच आपां किवें करदे आ, हणा किवें रजिस्टर कर सकदे आ ते बेसिकली काम दा की माहौल है इत्थे कैनेडा दे विच, काम मिलदा नहीं मिलदा ते पीआर लई थोनू की कुछ करना पैंदा। सो बेसिकली आपां स्टार्ट करदे आ बिना टाइम खराब करे ते जे तुसीं नवे हो मेरे चैनल ते यार चैनल नूं सबसक्राइब जरूर कर लियो ते मैं कोशिश करूंगा भी लगातार वीडियोज़ अपलोड करदा रहां ते मैनू कमेंट करके दस्यो भी होर तुसीं किहड़े टॉपिक ते वीडियो देखना चाहुंदे हो, किहड़ी गल जिहड़ी हैगी उह पुछना चाहुंदे हो। सो बेसिकली पहलां तां गल करदे आं काम दी, यार बेसिकली काम सच्ची नहीं हैगा हणा ते काम कैनेडा दे विच नहीं हैगा, कैनेडा दे विच नहीं कह सकदे। जिहड़े बहुत वड्डे सिटीज़ ने जिहड़े कि हब कह सकदे आ पंजाबियां दे, उत्थे काम नहीं हैगा, जिवें ब्रैम्पटन, वैंकूवर, सरी हो गया हणा, इहे जे एरिया। ब्रैम्पटन दा मतलब इह नहीं हैगा वी लोकल ब्रैम्पटन, मिसिसागा, टोरोंटो, इन्हां थावां ते काम नहीं मिलदा पिया, ठीक है। बट इत्थों जे तुसीं थोड़े जे परे चले जाओगे, थोड़े जे बाहर नूं चले जाओगे तां तुहानूं काम मिल सकदा। बट फिर मैं तुहानूं इक गल दसदा वी बाहर भी जे जाओगे तां कैश दीआं जिहड़ीआं जॉब्स ने उह अवेलेबल नहीं हैगीआं, बहुत औखी जॉब मिलदी आ। बहुत सारे स्टूडेंट्स इहो जिहे भी ने जिहड़े कि चार चार महीने इत्थे पंज पंज महीने वेहले रहिंदे ने ते फिर जाके किते कोई जॉब मिलदी आ, उह वी सिन ते, जे तुसीं ब्रैम्पटन, मिसिसागा या जी टी ए एरिया दे विच हैगे हो तां। हुण गल कर लईए यार, मेरा तुहानूं इह नहीं हैगा वी मैं तुहानूं डराता, बट ਇਹ ਸੱਚਾਈ ਆ, ਠੀਕ ਹੈ। ਇਹ ਇਸ ਤੋਂ ਆਪਾਂ ਇਹ ਫੈਕਟ ਆ ਵੀ ਇੱਥੇ ਕੰਮ ਨਹੀਂ ਮਿਲਦਾ ਪਿਆ। ਬ੍ਰੈਂਪਟਨ, ਮਿਸੀਸਾਗਾ ਇੱਥੇ ਤਾਂ ਮੈਂ ਰਹਿੰਦਾ ਹੀ ਹਾਂ, ਇੱਥੇ ਕੰਮ ਨਹੀਂ ਹੈਗਾ ਅਤੇ ਉੱਧਰ ਵੀ ਸਰੀ, ਵੈਂਕੂਵਰ ਕੰਨੀ ਵੀ ਕੰਮ ਨਹੀਂ ਹੈਗਾ ਇਹ ਆਪਾਂ ਨੂੰ ਸੁਣਨ ਨੂੰ ਮਿਲਦਾ। ਅਤੇ ਮੇਰਾ ਆਪਦਾ ਜਿਹੜਾ ਕਜ਼ਨ ਹੈ ਉਹ ਹੁਣੇ ਜੇ ਆਇਆ ਸੀਗਾ, ਠੀਕ ਹੈ, ਉਹ ਸਪਟੈਂਬਰ ਇਨਟੇਕ ਦੇ ਵਿੱਚ ਆਇਆ ਸੀ, ਉਹਨੂੰ 4 ਮਹੀਨੇ ਬਾਅਦ ਕੰਮ ਮਿਲਿਆ ਸੀਗਾ। ਚਲੋ ਇਹ ਤਾਂ ਹੋ ਗਈ ਜੀ ਗੱਲ ਕੰਮ ਦੀ। ਅਤੇ ਮੇਰੀ ਸੁਜੈਸ਼ਨ ਤੁਹਾਨੂੰ ਇਹ ਆ ਕਿ ਜੇ ਤੁਸੀਂ ਪਲੱਸ ਟੂ ਕਰਕੇ ਆ ਰਹੇ ਹੋ, ਜੇ ਤੁਸੀਂ ਪਲੱਸ ਟੂ ਕੀਤੀ ਹੋਈ ਹੈ ਇੰਡੀਆ ਦੇ ਵਿੱਚ, ਹਲੇ 2 ਸਾਲ ਰੁਕ ਜਾਓ, 2 ਸਾਲ ਤੁਸੀਂ ਇੱਥੇ ਨਾ ਹੀ ਆਓ, ਆਪਦਾ ਇੰਡੀਆ ਦੇ ਵਿੱਚ ਕੋਈ ਨਾ ਕੋਈ ਕੋਰਸ ਕਰੋ, ਠੀਕ ਹੈ, ਡਿਗਰੀ ਕਰ ਲਓ, ਉਸ ਤੋਂ ਬਾਅਦ ਆਓ, ਕਿਉਂਕਿ ਹਲੇ ਤਾਂ ਤੁਹਾਨੂੰ ਜੋਬਸ ਵੀ ਨਹੀਂ ਮਿਲਣੀਆਂ ਅਤੇ ਪਲੱਸ ਟੂ ਵਾਲਿਆਂ ਲਈ ਤਾਂ ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ ਔਖਾ, ਕਿਉਂਕਿ ਉਹਨਾਂ ਉਹ ਕਾਰ ਨਹੀਂ ਚਲਾ ਸਕਦੇ। ਜੇ ਕਾਰ ਚਲਾਉਣਗੇ, ਕਾਰ ਦੀ ਉਹਨਾਂ ਦੀ ਜੋਬਸ ਨਹੀਂ ਮਿਲਦੀਆਂ ਹੈਗੀਆਂ। ਕਾਰ ਤੁਸੀਂ ਚਲਾ ਸਕਦੇ ਹੋ, ਠੀਕ ਹੈ, ਆਪਦੀ ਲੈ ਕੇ, ਠੀਕ ਹੈ, ਪਰ ਜੇ ਆਪਦੀ ਲੈ ਕੇ ਕਾਰ ਚਲਾਉਂਗੇ ਤਾਂ ਉਹਦਾ ਤੁਹਾਡੇ ਖਰਚੇ ਨਹੀਂ ਪੂਰੇ ਹੋਣੇ, ਠੀਕ ਹੈ, ਬੇਸਿਕਲੀ ਗੱਲ ਤਾਂ ਇਹੀ ਆ। ਸੈਕਿੰਡ ਚੀਜ਼ ਹੁਣ ਊਬਰ ਦੀ ਗੱਲ ਕਰੀਏ, ਬਹੁਤ ਸਾਰੇ ਜਿਹੜੇ ਨਵੇਂ ਇਮੀਗ੍ਰੈਂਟਸ ਆਉਂਦੇ ਨੇ, ਜ਼ਿਆਦਾਤਰ ਜਿਵੇਂ ਸਪਾਊਸ ਜਿਹੜੇ ਆਉਂਦੇ ਨੇ, ਉਹ ਆਉਂਦੇ ਸਾਰ ਆ ਕੇ ਕਾਰ ਲੈ ਲੈਂਦੇ ਨੇ ਸਿਰਫ ਇਸ ਬਿਹਾਫ 'ਤੇ ਕਿ ਊਬਰ ਕਰ ਲਾਂਗੇ, ਊਬਰ 'ਚੋਂ ਖਰਚਾ ਨਿਕਲ ਜੂਗਾ। ਸੋ ਬਾਈ ਇਹ ਗਲਤ ਫਹਿਮੀ ਹੁਣ ਕੱਢ ਦਿਓ ਵੀ ਊਬਰ ਨਾਲ ਤੁਹਾਡੇ ਖਰਚੇ ਨਿਕਲ ਜਾਣਗੇ। ਜੇ ਤੁਸੀਂ ਊਬਰ ਕਰੋਗੇ, ਊਬਰ ਨਾਲ ਸਿਰਫ ਸਿਰਫ ਗੱਡੀ ਦਾ ਹੀ ਖਰਚਾ ਨਿਕਲੂਗਾ, ਤੁਹਾਡੀ ਇਨਕਮ ਨਹੀਂ ਜਨਰੇਟ ਹੋਣੀ, ਠੀਕ ਹੈ। ਸੋ ਅੱਜ ਦੀ ਡੇਟ ਦੇ ਵਿੱਚ ਊਬਰ ਦਾ ਮਾਹੌਲ ਇਹ ਹੈ ਕਿ ਇੱਕ ਦਿਨ ਦੇ ਵਿੱਚ ਜਿਹੜੇ ਵੀਕ ਡੇਜ਼ ਹੁੰਦੇ ਨੇ, ਵੀਕ ਡੇਜ਼ ਦੇ ਵਿੱਚ ਜਿਹੜੀ ਦਿਹਾੜੀ ਆ ਉਹ ਸਿਰਫ ਔਰ ਸਿਰਫ 150 ਮਸਾਂ ਹੀ ਪੈਂਦੀ ਹੈ, ਮਸਾਂ ਹੀ, ਉਹ ਵੀ 12 ਘੰਟੇ ਲਾ ਕੇ, ਠੀਕ ਹੈ, 12 ਘੰਟੇ ਲਾ ਕੇ 150 ਦਿਹਾੜੀ ਪੈਣੀ ਹੈ। ਸੋ ਇਸ ਕਰਕੇ ਬੈਟਰ ਆ ਕਿ ਕੋਈ ਹੋਰ ਜੋਬ ਦੇਖੋ, ਜੇ ਤੁਸੀਂ ਸਪਾਊਸ 'ਤੇ ਹੈਗੇ ਹੋ ਆਪਦਾ, ਸਿਰਫ ਇਹ ਦੇਖੋ ਕਿ ਪੀ ਆਰ ਤੁਹਾਡੀ ਕਿੱਥੇ ਹੋ ਰਹੀ ਆ, ਪੀ ਆਰ ਜਲਦੀ ਕਿੱਥੇ ਹੋ ਰਹੀ ਆ। ਸੈਕਿੰਡ ਚੀਜ਼, ਜਿਹੜੇ ਆ ਕੇ ਛੇਤੀ ਛੇਤੀ ਲਾਇਸੈਂਸ ਲੈਣ ਦੀ ਕਰਦੇ ਨੇ, ਠੀਕ ਹੈ ਬਾਈ, ਟਰੱਕਾਂ ਦਾ ਵੀ ਕੰਮ ਨਹੀਂ ਹੈਗਾ, ਠੀਕ ਹੈ, ਮੈਂ ਤੁਹਾਨੂੰ ਇਹ ਡਰਾ ਨਹੀਂ ਰਿਹਾ, ਬਟ ਇਹ ਸੱਚਾਈ ਆ, ਆਪਾਂ ਹੋਰ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਟਰੱਕਾਂ ਦਾ ਵੀ ਲੋਡ ਨਹੀਂ ਮਿਲਦੇ ਪਏ, ਠੀਕ ਹੈ। ਜਿਹੜੇ ਨਵੇਂ ਇੱਥੇ ਸਟੂਡੈਂਟਸ ਨੇ ਉਹ ਆ ਕੇ ਲਾਇਸੈਂਸ ਲੈ ਲੈਂਦੇ ਨੇ, ਬਟ ਕੰਮ ਨਹੀਂ ਮਿਲਦਾ ਪਿਆ ਹੁਣ, ਠੀਕ ਹੈ, ਲਾਇਸੈਂਸ ਸਾਰਿਆਂ ਕੋਲ ਹੈਗੇ ਨੇ ਬਟ ਕੰਮ ਨਹੀਂ ਹੈਗਾ। ਸੋ ਇਹ ਸੱਚਾਈ ਆ। ਇਸ ਵੀਡੀਓ ਦਾ ਮੋਟਿਵ ਪਹਿਲਾਂ ਇਹੀ ਆ ਕਿ ਜਿਹੜੇ ਨਵੇਂ ਸਟੂਡੈਂਟਸ ਜਾਂ ਇਮੀਗ੍ਰੈਂਟ ਕਿਸੇ ਵੀ ਤਰ੍ਹਾਂ ਦਾ ਆਉਂਦਾ, ਚਾਹੇ ਸਪਾਊਸ 'ਤੇ ਹੋ ਚਾਹੇ ਸਟੱਡੀ ਵੀਜ਼ੇ 'ਤੇ ਆਉਂਦੇ ਹੋ, ਗੱਡੀ ਇਹ ਸੋਚ ਕੇ ਨਾ ਲਿਓ ਕਿ ਊਬਰ ਤੁਹਾਡੇ ਖਰਚੇ ਕੱਢ ਦੂਗੀ, ਠੀਕ ਹੈ, ਊਬਰ ਦਾ ਕੰਮ ਖਤਮ ਹੀ ਹੈ ਆਲਮੋਸਟ।
ਹੋਰ ਇਹ ਨਹੀਂ ਹੈਗਾ ਕਿ ਕਿਤੇ ਵੀ ਕੰਮ ਨਹੀਂ ਹੈਗਾ। ਬ੍ਰੈਂਪਟਨ ਤੋਂ ਬਾਹਰ ਜਦੋਂ ਤੁਸੀਂ ਜਾਓਗੇ ਤੁਹਾਨੂੰ ਵਧੀਆ ਜੋਬਸ ਮਿਲਦੀਆਂ ਨੇ। ਇਹ ਨਹੀਂ ਹੈਗਾ ਵੀ ਕੰਮ ਹੀ ਨਹੀਂ ਹੈਗਾ, ਮਿਲ ਜਾਣਗੀਆਂ ਜੋਬਸ, ਥੋੜੇ ਧੱਕੇ ਖਾਣੇ ਪੈਂਦੇ ਨੇ। ਪਰ ਯਾਰ ਆਹ ਜਿਹੜਾ ਏਰੀਆ, ਕਿਉਂਕਿ ਇੱਥੇ ਜ਼ਿਆਦਾਤਰ ਜਿੰਨੇ ਵੀ ਸਟੂਡੈਂਟਸ ਆਉਂਦੇ ਨੇ ਜਾਂ ਇਮੀਗ੍ਰੈਂਟਸ ਆਉਂਦੇ ਨੇ, ਉਹ ਸਾਰੇ ਇੱਥੇ ਹੀ ਆਉਂਦੇ ਨੇ। ਇਹ ਉਹਨਾਂ ਦੀ ਗਲਤੀ ਨਹੀਂ ਹੈਗੀ, ਬਟ ਕਿਉਂਕਿ ਕਾਲਜਸ ਜਿਹੜੇ ਹੈਗੇ ਨੇ ਉਹ ਸਾਰੇ ਇਸੇ ਏਰੀਆ ਦੇ ਵਿੱਚ ਨੇ, ਅਤੇ ਇਹਦੇ ਆਲੇ ਦੁਆਲੇ ਹੀ ਜ਼ਿਆਦਾ ਸਟੂਡੈਂਟਸ ਆਉਂਦੇ ਨੇ ਕਿਉਂਕਿ ਇੱਥੇ ਹੀ ਸਾਰਿਆਂ ਦੇ ਰਿਸ਼ਤੇਦਾਰ ਨੇ। ਠੀਕ ਹੈ, ਬਟ ਹੁਣ ਜੇ ਤੁਸੀਂ ਨਵਾਂ ਇੰਡੀਆ ਦੇ ਵਿੱਚ ਹੈਗੇ ਹੋ, ਪਲੈਨ ਕਰ ਰਹੇ ਹੋ ਕੈਨੇਡਾ ਆਉਣ ਦੀ, ਯਾਰ ਵੱਡੇ ਕਾਲਜਸ ਦੇ ਵਿੱਚ ਟਰਾਈ ਕਰੋ, ਕਿਉਂਕਿ ਉਹਨਾਂ ਕਾਲਜਸ ਦੇ ਵਿੱਚ ਜੋਬ ਓਪਰਚੁਨਿਟੀਜ਼ ਵੀ ਹੁੰਦੀਆਂ ਨੇ, ਤੁਹਾਨੂੰ ਉੱਥੇ ਜੋਬ ਵੀ ਮਿਲ ਸਕਦੀ ਹੈ। ਜਿਹੜੇ ਛੋਟੇ ਕਾਲਜਸ ਨੇ ਇਹ ਇੱਦਾਂ ਨੇ, ਇੱਥੇ ਜਿਵੇਂ ਮੈਂ ਚਲੋ ਨਾਮ ਨਹੀਂ ਲੈਂਦਾ ਕਾਲਜਸ ਦੇ, ਬਟ ਜਿਹੜੇ ਛੋਟੇ ਕਾਲਜਸ ਨੇ ਉਹ ਇਹੋ ਜਿਹੇ ਨੇ ਕਿ ਜਿਵੇਂ ਆਪਣੇ ਇੰਡੀਆ ਦੇ ਵਿੱਚ ਕਿਸੇ ਟਾਈਮ 'ਤੇ ਆਈ ਟੀ ਆਈ ਅਤੇ ਡਿਪਲੋਮੇ ਕਾਲਜਸ ਖੁੱਲ੍ਹੇ ਸੀਗੇ, ਉਹ ਹਿਸਾਬ ਹੈ ਇੱਥੇ ਦੁਕਾਨਾਂ ਦੇ ਵਿੱਚ ਕਾਲਜਸ ਖੁੱਲ੍ਹੇ ਹੋਏ ਨੇ, ਉੱਥੇ ਤੁਹਾਨੂੰ ਕੋਈ ਓਪਰਚੁਨਿਟੀ ਨਹੀਂ ਮਿਲਣੀ। ਕਿਉਂਕਿ ਵੱਡੇ ਕਾਲਜਸ ਦੇ ਵਿੱਚ ਜਾਓਗੇ, ਠੀਕ ਹੈ ਅਟੈਂਡੈਂਸ ਦਾ ਚੱਕਰ ਹੁੰਦਾ ਜ਼ਰੂਰ ਹੈ, ਪਰ ਉੱਥੇ ਤੁਹਾਨੂੰ ਜੋਬ ਓਪਰਚੁਨਿਟੀਜ਼ ਜ਼ਿਆਦਾ ਮਿਲ ਜਾਣਗੀਆਂ, ਕਿਉਂਕਿ ਕਾਲਜਸ ਦੇ ਅੰਦਰ ਤੁਸੀਂ ਜੋਬ ਕਰ ਸਕੋਗੇ। ਠੀਕ ਹੈ, ਬਾਹਰ ਤਾਂ ਵੈਸੀ ਜੋਬਸ ਹੈ ਨਹੀਂ ਆ। ਸੋ ਟਰਾਈ ਕਰੋ ਕਿ ਵਧੀਆ ਕਾਲਜ ਦੇ ਵਿੱਚ ਆਓ, ਅਤੇ ਆਪਦਾ ਜਿਹੜਾ ਕੋਰਸ ਆ ਯਾਰ, ਕੋਰਸ ਇਹ ਸੋਚ ਕੇ ਨਾ ਚੂਜ਼ ਕਰੋ ਕਿ ਯਾਰ ਵੀ ਬਸ ਛੇਤੀ ਛੇਤੀ ਹੋ ਜਾਵੇ। ਉਹ ਟਾਈਮ ਚਲਾ ਗਿਆ ਵੀ ਤੁਸੀਂ ਆ ਗਏ, ਲਾਇਸੈਂਸ ਲੈ ਕੇ ਟਰੱਕ 'ਤੇ ਚੜ੍ਹ ਗਏ ਅਤੇ ਦੈਟਸ ਇਟ, ਉਹ ਟਾਈਮ ਗਿਆ, ਪੜ੍ਹਨਾ ਹੀ ਪੈਣਾ, ਇੱਥੇ ਵੀ ਪੜ੍ਹਨਾ ਪੈਣਾ, ਅਤੇ ਉਸ ਹਿਸਾਬ ਨਾਲ ਆਪਦਾ ਕੋਰਸ ਚੂਜ਼ ਕਰੋ ਜਿਹਦੇ ਵਿੱਚ ਤੁਸੀਂ ਆਪਣਾ ਅੱਗੇ ਕਰੀਅਰ ਬਣਾਉਣਾ ਚਾਹੁੰਦੇ ਹੋ। ਠੀਕ ਹੈ, ਸੋ ਉਮੀਦ ਹੈ ਕਿ ਤੁਹਾਡੇ ਲਈ ਇਹ ਜਿਹੜੀ ਵੀਡੀਓ ਆ ਹੈਲਪਫੁਲ ਹੋਊਗੀ। ਯਾਰ ਫਿਰ ਮੇਰੀ ਦੁਬਾਰਾ ਰਿਕੁਐਸਟ ਇਹੀ ਆ ਕਿ ਨਵੀਂ ਗੱਡੀ ਜਾਂ ਪੁਰਾਣੀ ਇੱਥੇ ਆਉਂਦੇ ਸਾਰ ਨਾ ਲਓ, ਊਬਰ ਦਾ ਸੋਚ ਕੇ ਤਾਂ ਬਿਲਕੁਲ ਵੀ ਨਾ ਲਿਓ ਕਿ ਊਬਰ ਦੇ ਵਿੱਚੋਂ ਖਰਚਾ ਨਿਕਲ ਜੂਗਾ। ਠੀਕ ਹੈ, ਖਰਚੇ ਊਬਰ ਦੇ ਵਿੱਚੋਂ ਅੱਜ ਦੀ ਡੇਟ ਦੇ ਵਿੱਚ ਨਹੀਂ ਨਿਕਲਦੇ। ਪਹਿਲਾਂ ਹੁੰਦਾ ਸੀਗਾ ਕਿ ਊਬਰ ਤੋਂ ਵਧੀਆ ਪੈਸੇ ਬਣਦੇ ਸੀਗੇ, ਬਟ ਜਦੋਂ ਦਾ ਆ ਪਿਛਲੇ 6 ਮਹੀਨਿਆਂ ਤੋਂ ਊਬਰ ਦੇ ਵਿੱਚ ਕੋਈ ਪੈਸੇ ਨਹੀਂ ਬਣਦੇ, ਕਿਉਂਕਿ ਜਿੰਨੇ ਵੀ ਸਟੂਡੈਂਟਸ ਅਤੇ ਇਮੀਗ੍ਰੈਂਟਸ ਆਉਂਦੇ ਨੇ ਉਹ ਆ ਕੇ ਗੱਡੀ ਲੈ ਲੈਂਦੇ ਨੇ, ਗੱਡੀ ਲੈ ਕੇ ਊਬਰ ਦੇ ਵਿੱਚ ਪਾ ਲੈਂਦੇ ਨੇ, ਅਤੇ ਊਬਰ ਦਾ ਜਮਾਂ ਹੀ ਕੰਮ ਖਤਮ ਹੋ ਚੁੱਕਿਆ। ਸਿਰਫ ਇੱਕ ਸੈਟਰਡੇ ਨੂੰ ਪੈਸੇ ਬਣਦੇ ਨੇ, ਉਹ ਵੀ ਐਂ ਨਹੀਂ ਹੈਗਾ ਕਿ ਪਹਿਲਾਂ ਵਾਂਗੂ 500-500 600-600 ਬਣਦੇ ਨੇ, ਸਿਰਫ 250-300 ਬਣੂਗਾ ਸੈਟਰਡੇ ਨੂੰ, ਉਹ ਵੀ ਜੇ ਟੋਰੋਂਟੋ ਕਰਦੇ ਹਾਂ ਤਾਂ ਵੀ। ਠੀਕ ਹੈ, ਸੋ ਇਹ ਸੋਚ ਕੇ ਗੱਡੀ ਨਾ ਲਿਓ ਕਿ ਤੁਹਾਨੂੰ ਵਧੀਆ ਪੈਸੇ ਬਣਨਗੇ, ਨਹੀਂ ਬਣਦੇ ਪੈਸੇ ਬਾਈ। ਵੇਅਰ ਹਾਊਸ ਵਾਲੀ ਜੋਬ ਦਾ ਫਾਇਦਾ ਹੈਗਾ, ਕਿਉਂਕਿ ਉੱਥੇ ਤੁਹਾਨੂੰ ਤੁਹਾਡੇ ਸਿਰ 'ਤੇ ਕੋਈ ਕਰਜ਼ਾ ਨਹੀਂ ਹੋਊਗਾ, ਤੁਸੀਂ ਬਸ ਉੱਥੇ ਜਾਣਾ, ਆਪਦੀ ਜੋਬ ਕਰਨੀ ਆ ਅਤੇ ਤੁਹਾਨੂੰ ਪੈਸੇ ਮਿਲ ਜਾਣਗੇ। ਇੱਥੇ ਗੱਡੀ ਦਾ ਖਰਚਾ, ਗੱਡੀ ਦੇ ਤੇਲ ਦਾ ਖਰਚਾ, ਗੱਡੀ ਦੇ ਟਾਇਰ ਵੀ ਘਸਣੇ ਨੇ, ਗੱਡੀ ਦੀ ਸਰਵਿਸ ਵੀ ਹੋਣੀ ਹੈ। ਠੀਕ ਹੈ, ਉਸ ਤੋਂ ਬਾਅਦ ਹੋਰ ਗੱਡੀ ਦੇ ਬੜੇ ਕੰਮ ਹੁੰਦੇ ਨੇ ਜਿਹੜੇ ਕਿ ਮੈਂ ਤੁਹਾਨੂੰ ਫਿਰ ਕਿਸੇ ਵੀਡੀਓ ਦੇ ਵਿੱਚ ਡਿਟੇਲ 'ਚ ਦੱਸੂੰਗਾ। ਅਤੇ ਹਾਂ, ਇੱਕ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਜਿੰਨੀ ਦੇ ਆਹ ਸਾਰੀ ਵੀਡੀਓ ਮੈਂ ਇੱਕ ਸ਼ਾਰਟ 'ਚ ਬਣਾਈ ਹੈ। ਠੀਕ ਹੈ, ਇੱਕ ਸ਼ਾਰਟ 'ਚ ਬਣਾਈ ਹੈ, ਘੱਟੋ ਘੱਟ 5-7 ਮਿੰਟ ਦੀ ਵੀਡੀਓ ਹੋਊਗੀ, ਅਤੇ ਇੰਨੀ ਦੇਰ ਦਾ ਮੈਂ ਟੋਰੋਂਟੋ ਡਾਊਨ ਟਾਊਨ ਦੇ ਵਿੱਚ ਬੈਠਾ, ਅਤੇ ਊਬਰ ਮੇਰੀ ਆਉਣ ਹੈ, ਹਾਲੇ ਤੱਕ ਮੈਨੂੰ ਕੋਈ ਰਾਈਡ ਨਹੀਂ ਆਈ। ਆਹ ਤੁਹਾਡੇ ਸਾਹਮਣੇ ਆ, ਊਬਰ ਮੇਰੀ ਆਉਣ ਹੈ, ਫਾਈਂਡਿੰਗ ਟ੍ਰਿਪਸ ਆ ਰਿਹਾ। ਠੀਕ ਹੈ, ਅਤੇ ਜਿੰਨੀ ਦੇਰ ਦਾ ਮੈਂ ਇਹ ਵੀਡੀਓ ਬਣਾਈ ਆ, ਮੈਂ ਇੱਕੋ ਹੀ ਸ਼ਾਰਟ ਦੇ ਵਿੱਚ ਬਣਾਈ ਆ, ਘੱਟੋ ਘੱਟ ਮੈਨੂੰ 10 ਕਮੈਂਟ ਹੋ ਗਏ ਹੋਣਗੇ ਇੱਥੇ ਬੈਠਿਆਂ ਨੂੰ। ਠੀਕ ਹੈ, ਪਹਿਲਾਂ ਮੈਂ ਥੋੜ੍ਹੀ ਦੇਰ ਬੈਠਾ ਰਿਹਾ ਵੀ ਸੋਚਿਆ ਵੀ ਕਿਸ ਟੋਪਿਕ 'ਤੇ ਬਣਾਉਣੀ ਆ, ਉਸ ਤੋਂ ਬਾਅਦ ਮੈਂ ਇਹ ਸ਼ੂਟ ਕੀਤਾ, ਅਤੇ ਹਾਲੇ ਤੱਕ ਮੈਨੂੰ ਕੋਈ ਰਾਈਡ ਨਹੀਂ ਆਈ। ਤੁਹਾਡੇ ਤੁਸੀਂ ਆਪ ਹਿਸਾਬ ਲਾ ਲਓ, ਟੋਰੋਂਟੋ ਡਾਊਨ ਟਾਊਨ ਦੇ ਵਿੱਚ ਬੈਠਾ, ਅਤੇ ਕਿਸੇ ਟਾਈਮ 'ਤੇ ਇੱਥੇ ਐਂ ਹੁੰਦਾ ਸੀਗਾ ਵੀ ਰਾਈਡ ਛੱਡਣ ਤੋਂ ਪਹਿਲਾਂ ਰਾਈਡ ਆ ਜਾਂਦੀ ਸੀਗੀ, ਅਤੇ ਹੁਣ ਦੇਖ ਲਓ ਆਹ ਹਾਲ ਆ ਵੀ ਹਾਲੇ ਤੱਕ ਰਾਈਡ ਨਹੀਂ। ਅੱਧਾ ਘੰਟਾ ਛੱਡੋ, ਰਾਤ ਨੂੰ 2 ਵਜੇ ਤੋਂ ਲੈ ਕੇ ਲਾ ਲਓ ਵੀ 12 ਵਜੇ ਤੋਂ ਬਾਅਦ ਰਾਈਡਾਂ ਆਉਣੀਆਂ ਬੰਦ ਹੋ ਜਾਂਦੀਆਂ ਨੇ ਯਾਰ। 4 ਘੰਟੇ ਦੇ ਵਿੱਚ 12 ਤੋਂ ਲੈ ਕੇ 3 ਵਜੇ ਤੱਕ ਮਸਾਂ ਹੀ 5 ਕੁ ਰਾਈਡਾਂ ਲੱਗਣਗੀਆਂ, ਮਸਾਂ ਹੀ। ਉਹ ਵੀ ਐਂ ਵੀ 2-2 ਕਿਲੋਮੀਟਰ, 3-3 ਕਿਲੋਮੀਟਰ ਦੀਆਂ। ਸੋ ਤੁਹਾਡੇ ਸਾਹਮਣੇ ਆ ਸਾਰੀ ਗੱਲ। ਸੋ ਉਮੀਦ ਆ ਕਿ ਤੁਹਾਡੇ ਲਈ ਇਹ ਵੀਡੀਓ ਹੈਲਪਫੁਲ ਹੋਊਗੀ, ਜੇ ਹੈਗੀ ਆ ਤਾਂ ਯਾਰ ਆਪਣੇ ਨਾਲ ਦਿਆਂ ਨਾਲ ਵੀ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ, ਅਤੇ ਨੈਕਸਟ ਵੀਡੀਓ ਕਿਸ ਟੋਪਿਕ 'ਤੇ ਦੇਖਣਾ ਚਾਹੁੰਦੇ ਹੋ ਇਹ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਓ।